ਸਾਡੇ ਘਰ ਤਾਂ ਜੀ ਨੂੰਹ ਸੱਸ ਦਾ ਇੰਨਾ ਪਿਆਰ ਹੈ ਨਾ, ਲੋਕ ਸ਼ਾਮ ਦੀ ਰੋਟੀ ਛੱਡ ਕੇ ਕੋਠਿਆਂ ਤੇ ਚੜ ਜਾਂਦੇ ਆ ਜੀ ਕਿ ਪਿਆਰ ਸ਼ੁਰੂ ਹੋਣ ਵਾਲਾ। ਮੈਂ ਤਾਂ ਆ ਗਈ ਤੇ ਮੈਂ ਆ ਗਈ, ਜਿਹੜਾ ਵੀ ਰੁਸਦਾ ਉੱਤੇ ਨੂੰ ਚੜ ਜਾਂਦਾ, ਪਤਾ ਨੀ ਉੱਤੇ ਕਿੱਥੋਂ ਨੂੰ ਜਮਦੂਤ ਲੋਕ ਲਪੈਂਦੇ ਨੇ। ਆ ਬੇਬੇ ਨੂੰ ਹੀ ਪਾਣੀ ਪਿਆ। ਹਲੇ ਝੁਲਸਲਾ ਮੇਰੇ ਤੱਕ ਤਾਂ ਪਹੁੰਚਿਆ ਨੀ, ਲੋਕਾਂ ਦਾ ਸੂਰਜ ਤੱਕ ਪਹੁੰਚ ਜਾਂਦਾ, ਇਹ ਤੇਰੇ ਤੱਕ ਨਾ ਪਹੁੰਚੂ। ਹੁਣ ਸੁਣ ਲੈ, ਹੁਣ ਸੁਣ ਲੈ, ਹੁਣ ਸੁਣ ਲੈ ਸੱਸੇ ਨੀ। ਜਦੋਂ ਤੇਰੀ ਸੱਸ ਤੇਰੇ ਨਾਲ ਲੜਦੀ ਸੀ ਫਿਰ ਤੂੰ ਕੀ ਕੀਤਾ? ਮੈਂ ਮੁੰਡੇ ਦਾ ਵਿਆਹ ਕੀਤਾ। ਉਹ ਵਿਆਹ ਤੋਂ ਬਾਅਦ ਕੋਈ ਹਨੀਮੂਨ ਮਨਾਉਂਦਾ, ਕੋਈ ਐਨਿਵਰਸਰੀਆਂ ਮਨਾਉਂਦਾ, ਉਹ ਮੈਂ ਜਿੱਦਣ ਦਾ ਵਿਆਹ ਤੁਹਾਡੀ ਭੈਣ ਨੂੰ ਹੀ ਮਨਾ ਰਿਹਾ। ਨੀਆ ਤੇਲ ਨਾ ਪੀ, ਨੂੰ ਲਿਆ ਕੇ ਉਹਦਾ ਖੂਨ ਪੀ। ਉੱਠੋ ਤੇ ਪਾਓ ਜੱਪੀ ਤਾਰਿਆਂ ਦੇ ਸਾਹਮਣੇ ਜੀ। ਬਹਿ ਜਾ ਓਏ ਬਾਲਿਆ ਤੱਤਿਆ, ਤੈਨੂੰ ਨੀ ਕੁੜਮਾਂ ਨੂੰ ਕਿਹਾ। ਪੰਜ ਦਰਿਆਵਾਂ ਦੇ ਉਹ ਪਾਣੀ ਵਰਗੀ, ਕਿਸੇ ਮਹਾਰਾਜੇ ਦੀ ਉਹ ਰਾਣੀ ਵਰਗੀ, ਜਾਪੇ ਸੂਰਜ ਦੀ ਪਹਿਲੀ ਉਹ ਕਿਰਨ। ਮੈਨੂੰ ਤਾਂ ਨੋ ਨਾ ਤੋਂ ਨਫ਼ਰਤ ਹੋ ਗਈ, ਦੁਨੀਆ ਇੱਧਰ ਤੋਂ ਉੱਧਰ ਹੋ ਜੇ, ਤੇਰਾ ਵਿਆਹ ਨਹੀਂ ਕਰਦੀ ਮੈਂ। ਇਹਨੂੰ ਦ੍ਰਿਸ਼ਟੀ ਆਸਨ ਕਹਿੰਦੇ ਆ, ਮਾਂ ਕੀ ਕਹਿੰਦੀ? ਉਹਦੇ ਤਾਂ ਹੱਥ ਖੜੇ ਆ, ਹੁਣ ਆ ਕਿਹੜਾ ਆਸਨ ਆ ਬੀਬੀ? ਇਹ ਆਸਨ ਉਸਨ ਕੋਈ ਨੀ, ਮੇਰੇ ਤਾਂ ਆਪ ਹੱਥ ਖੜੇ ਆ ਭਾਈ। ਆ ਜੱਟੀ ਪਰੀਆਂ ਤੋਂ ਸੋਹਣੀ ਮਿਲੀ ਜੱਟ ਨੂੰ, ਪੱਕਾ ਮੋਤੀ ਪੁੰਨ ਕੀਤੇ ਹੋਣੇ ਜੱਟ ਨੇ। ਫਿਰ ਦੇਖੀ, ਪਰ ਜੇ ਤੇਰੀ ਮਾਂ ਨੇ ਮੇਰੇ ਨਾਲ ਕੋਈ ਤੜਫੜ ਕੀਤੀ ਨਾ, ਮੈਂ ਲੈ ਲੈਣੀ ਗੋਡਿਆਂ ਦੇ ਥੱਲੇ। ਕਿਹੋ ਜਿਹੇ ਬੰਦੇ ਨਾਲ ਵਿਆਹ ਕਰਾ ਲਿਆ ਜਿਹਨੂੰ ਜਨਾਨੀ ਰੱਖਣੀ ਵੀ ਨਹੀਂ ਆਉਂਦੀ? ਬੰਦਾ ਮਾਂ ਦੀ ਮੰਨੇ ਜਾਂ ਘਰ ਵਾਲੀ ਦੀ ਮੰਨੇ, ਪਤਾ ਨਹੀਂ ਇਸ ਘਰ ਚੋਂ ਕਲੇਸ਼ ਕਦੋਂ ਮੁੱਕਣਾ। ਕਲੇਸ਼ ਤਾਂ ਇਸ ਘਰ ਚ ਉਦੋਂ ਮੁੱਕੂ ਜਦੋਂ ਤੇਰੀ ਮਾਂ ਆਪਣੇ ਜਵਾਈ ਨੂੰ ਪੁੱਤ ਤੇ ਨੂੰਹ ਨੂੰ ਆਪਣੀ ਧੀ ਸਮਝਣ ਲੱਗ ਗਈ। ਸੱਪ ਚ ਇੱਕ ਸੱਸਾ ਹੁੰਦਾ ਤੇ ਸੱਸ ਚ ਦੋ, ਸੱਪ ਨਾਲੋਂ ਵੱਧ ਜ਼ਹਿਰ ਆ ਮੇਰੇ ਚ, ਤੇਰਾ ਕੀ ਬਣੂਗਾ? ਰਿਸ਼ਤੇ ਤੋੜਨੇ ਸੌਖੇ ਨੇ, ਜੋੜਨੇ ਬਹੁਤ ਔਖੇ ਨੇ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ, ਨੀ ਮੈਂ ਸੱਸ ਕੁੱਟਣੀ। ਆ ਪੈਣਾ ਸੰਦੂਕ, ਆ ਖੜੀ ਆ ਮੈਂ, ਆ ਪਈ ਆ ਡਾਂਗ, ਕੁੱਟ ਕੇ ਵਿਖਾ ਸੱਸ ਨੂੰ। ਅੱਜ ਦਾ ਪਹਿਲਾ ਦਿਨ ਸੀ, ਆਉਂਦੀ ਨਹੀਂ ਬੇਬੇ ਭੈਣ ਸੀ। ਜੀ ਮੇਰੀ ਮਾਂ ਨੇ ਸਮਝਾ ਕੇ ਭੇਜਿਆ ਸੀ ਕਿ ਸੱਸ ਦਾ ਅੱਖ ਕਦੇ ਨੀ ਮੋੜਨਾ। ਤੇਰੀ ਮਾਂ ਦੀ ਕੋਈ ਹੋਰ ਵੀ ਸਿੱਖਿਆ ਹੋਣੀ ਹੈ।